ਆਪਾਂ ਮੂਲ ਨਾਨਕਸ਼ਾਹੀ ਕੈਲੰਡਰ ਦੀ ਗੱਲ ਕਰਦੇ ਹਾਂ, ਮੂਲ ਨਾਨਕਸ਼ਾਹੀ ਕੈਲੰਡਰ 2003 ਦੇ ਵਿੱਚ ਲਾਗੂ ਕੀਤਾ ਗਿਆ ਅਕਾਲ ਤਖਤ ਸਾਹਿਬ ਤੋਂ। ਪਰ ਜਿਹੜੇ ਚੌਧਰੀ ਸਨ, ਵੈਸੇ ਜਦੋਂ 2003 ਦੇ ਵਿੱਚ ਲਾਗੂ ਕੀਤਾ ਗਿਆ ਨਾ, ਤਕਰੀਬਨ 6 ਸਾਲ 2009 ਤੱਕ ਉਹ ਮੂਲ ਨਾਨਕਸ਼ਾਹੀ ਕੈਲੰਡਰ ਇੱਕ ਸਾਰ ਜਿਹੜਾ ਹੈ ਉਹ ਚੱਲਦਾ ਰਿਹਾ। ਤੁਹਾਨੂੰ ਯਾਦ ਹੋਏਗਾ ਡੇਟਾਂ ਜਿਹੜੀਆਂ ਸੀ ਉਹ ਫਿਕਸ ਹੋ ਗਈਆਂ ਸੀ। ਧੰਨ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਹਾੜਾ 16 ਜੂਨ ਦਾ ਫਿਕਸ ਹੋ ਗਿਆ ਸੀ। ਬੱਚਿਆਂ ਨੂੰ ਵੀ ਇਹ ਡੇਟਾਂ ਯਾਦ ਹੋਣੀਆਂ ਸ਼ੁਰੂ ਹੋ ਗਈਆਂ ਸੀ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ 5 ਜਨਵਰੀ ਦਾ ਫਿਕਸ ਹੋ ਗਿਆ ਸੀ। ਤਕਰੀਬਨ ਇਹ ਡੇਟਾਂ ਹਰ ਕਿਸੇ ਨੂੰ ਯਾਦ ਹੋ ਗਈਆਂ ਸੀ। ਪਰ ਜਿਹੜੇ ਚੌਧਰੀ ਨੇ ਨਾ, ਜਿਹੜੇ ਆਪਣੀ ਚੌਧਰ ਚਲਾਉਣੀ ਚਾਹੁੰਦੇ ਨੇ, ਜਾਂ ਇੰਜ ਕਹਿ ਲਈਏ ਜਿਹਨੂੰ ਆਪਾਂ ਸੰਤ ਸਮਾਜ ਕਹਿੰਦੇ, ਮਾਫ਼ ਕਰਿਓ ਮੈਂ ਸੰਤ ਸਮਾਜ ਨਹੀਂ ਕਹਿੰਦਾ ਹੁੰਦਾ, ਸੱਪ ਸਮਾਜ ਕਹਿੰਦਾ ਹੁੰਦਾ, ਕੌਮ ਨੂੰ ਹਮੇਸ਼ਾ ਇਹਨਾਂ ਲੋਕਾਂ ਨੇ ਡੰਗ ਮਾਰਿਆ। ਇਹਨਾਂ ਲੋਕਾਂ ਨੇ ਕੀ ਕੀਤਾ, ਇਹਨਾਂ ਲੋਕਾਂ ਨੂੰ ਮੂਲ ਨਾਨਕਸ਼ਾਹੀ ਕੈਲੰਡਰ ਪਸੰਦ ਨਹੀਂ ਆਇਆ, ਇਹਨਾਂ ਨੇ ਮੂਲ ਨਾਨਕਸ਼ਾਹੀ ਕੈਲੰਡਰ ਦਾ ਕਤਲ ਕਰ ਦਿੱਤਾ। 2009-10 ਦੇ ਵਿੱਚ ਇਹਨਾਂ ਨੇ ਕਿਹਾ ਜੀ ਇਹ ਕੈਲੰਡਰ ਠੀਕ ਨਹੀਂ ਹੈ, ਇਹਦੇ ਵਿੱਚ ਸੋਧ ਕਰਨੀ ਹੈ। ਸੋਧ ਦੇ ਨਾਮ ਦੇ ਉੱਤੇ ਮੂਲ ਨਾਨਕਸ਼ਾਹੀ ਕੈਲੰਡਰ ਦਾ ਕਤਲ ਕੀਤਾ ਗਿਆ ਅਤੇ ਬਾਅਦ ਵਿੱਚ ਨਕਲੀ ਕੈਲੰਡਰ ਜਿਹੜਾ ਹੈ ਉਹ ਬਣਾ ਕੇ, ਨਾਮ ਨਾਨਕਸ਼ਾਹੀ ਕੈਲੰਡਰ ਹੀ ਹੈ ਉਹਦਾ, ਪਰ ਨਕਲੀ ਕੈਲੰਡਰ ਬਣਾ ਕੇ ਸਾਡੇ 'ਚ ਪਾ ਤਾ। ਅਤੇ ਫਿਰ ਜਿੰਨਾ ਭੰਬਲ ਭੂਸਿਆਂ ਦੇ ਵਿੱਚੋਂ ਅਸੀਂ ਨਿਕਲੇ ਸੀ ਨਾ, ਉਹ 6 ਸਾਲ 2003 'ਚ ਜਦੋਂ ਮੂਲ ਨਾਨਕਸ਼ਾਹੀ ਕੈਲੰਡਰ ਲਾਗੂ ਹੋਇਆ ਸੀ, ਉਹਨਾਂ ਭੰਬਲ ਭੂਸਿਆਂ ਦੇ ਵਿੱਚ ਫਿਰ ਪੈ ਗਏ। ਆ ਵੇਖੋ ਹਰ ਸਾਲ ਹੀ ਕੋਈ ਨਾ ਕੋਈ ਪੰਗਾ ਪਿਆ ਹੀ ਹੁੰਦਾ ਡੇਟਾਂ ਨੂੰ ਲੈ ਕੇ। ਤੁਸੀਂ ਵੀ ਵਟਸਐਪ ਦੇ ਉੱਤੇ, ਫੇਸਬੁੱਕ ਦੇ ਉੱਤੇ ਸਭ ਪੜ੍ਹਦੇ ਹੀ ਹੋ, ਵੇਖਦੇ ਹੀ ਹੋ ਕਿ ਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਦਿਹਾੜੇ ਦਾ ਹੀ ਹੁਣ ਕਿੰਨਾ ਰੌਲਾ ਚੱਲਦਾ ਪਿਆ। 25 ਦਸੰਬਰ ਨੂੰ ਕਈਆਂ ਨੇ ਮਨਾ ਲਿਆ, ਪਰ ਮੂਲ ਨਾਨਕਸ਼ਾਹੀ ਕੈਲੰਡਰ ਦੇ ਹਿਸਾਬ ਨਾਲ ਕਦੋਂ ਹੈ, 5 ਜਨਵਰੀ ਨੂੰ ਹੈ, ਪਰ 25 ਦਸੰਬਰ ਨੂੰ ਮਨਾਇਆ ਗਿਆ। ਅਤੇ ਉਸ ਸਮੇਂ ਦਿਹਾੜੇ ਕਿਹੜੇ ਚੱਲ ਰਹੇ ਨੇ, 21 ਦਸੰਬਰ ਤੋਂ ਲੈ ਕੇ 27 ਦਸੰਬਰ ਤੱਕ ਆਪਾਂ ਨੂੰ ਸ਼ਹੀਦੀ ਹਫ਼ਤਾ ਕਹਿੰਦੇ ਹਾਂ, ਜਦੋਂ ਵੱਡੇ ਸਾਹਿਬਜ਼ਾਦੇ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਸ਼ਹਾਦਤ ਦਾ ਜਾਮ ਪੀਤਾ, ਉਹ ਸ਼ਹੀਦੀ ਹਫ਼ਤਾ ਹੈ। ਅਤੇ ਉਸ ਸ਼ਹੀਦੀ ਹਫ਼ਤੇ ਦੇ ਵਿੱਚ ਸਾਹਿਬਜ਼ਾਦਿਆਂ ਦੀਆਂ ਬਾਤਾਂ ਪਾਉਂਦੇ ਹਾਂ ਆਪਾਂ ਹਰ ਸਾਲ, ਪਰ ਇਹਨਾਂ ਨੇ ਕੋਈ ਨਾ ਕੋਈ ਇੱਦਾਂ ਦੀ ਵਿਚਾਰ ਜਿਹੜੀ ਉਹ ਹਰ ਸਾਲ ਛੇੜ ਦੇਣੀ ਹੁੰਦੀ ਹੈ, ਜਿੱਥੇ ਕਿਸੇ ਨਾ ਕਿਸੇ ਤਰ੍ਹਾਂ ਜਾ ਕੇ ਕੋਈ ਨਾ ਕੋਈ ਵਿਵਾਦ ਜਿਹੜਾ ਹੈ ਉਹ ਪੈਦਾ ਹੋ ਜਾਂਦਾ। ਹੁਣ ਤੁਸੀਂ ਗੌਰ ਕਰਿਓ ਨਾ, ਪਿਛਲੇ ਸਾਲ ਕੋਈ ਵਿਵਾਦ ਪੈਦਾ ਨਹੀਂ ਸੀ ਹੋਇਆ, ਕਿਉਂਕਿ ਮੂਲ ਨਾਨਕਸ਼ਾਹੀ ਕੈਲੰਡਰ ਦੇ ਹਿਸਾਬ ਨਾਲ ਵੀ 5 ਜਨਵਰੀ ਦਾ ਹੀ ਸੀਗਾ ਅਤੇ ਇਹਨਾਂ ਦੇ ਨਕਲੀ ਕੈਲੰਡਰ ਦੇ ਹਿਸਾਬ ਨਾਲ ਵੀ 5 ਜਨਵਰੀ ਦਾ ਹੀ ਆ ਗਿਆ ਸੀਗਾ, ਇਸ ਕਰਕੇ ਕੋਈ ਲੜਾਈ ਨਹੀਂ ਪਈ। ਪਰ ਹੁਣ ਇਸ ਸਾਲ 25 ਦਸੰਬਰ ਨੂੰ ਆ ਗਿਆ ਨਕਲੀ ਕੈਲੰਡਰ ਦੇ ਹਿਸਾਬ ਨਾਲ। ਅਤੇ ਇੱਕ ਗੱਲ ਚੇਤੇ ਰੱਖਿਓ, 2018 ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਇਹਨਾਂ ਦੇ ਕੈਲੰਡਰ ਦੇ ਮੁਤਾਬਕ ਨਹੀਂ ਜੇ ਆ ਰਿਹਾ, ਨਕਲੀ ਕੈਲੰਡਰ ਦੇ ਮੁਤਾਬਕ ਨਹੀਂ ਆ ਰਿਹਾ, 2019 ਦੇ ਵਿੱਚ ਆਵੇਗਾ ਹੁਣ ਜਾ ਕੇ ਨਕਲੀ ਕੈਲੰਡਰ ਦੇ ਹਿਸਾਬ ਨਾਲ। ਪਰ ਜੇਕਰ ਆਪਾਂ ਮੂਲ ਨਾਨਕਸ਼ਾਹੀ ਕੈਲੰਡਰ ਦੀ ਗੱਲ ਕਰੀਏ ਤਾਂ 5 ਜਨਵਰੀ ਨੂੰ ਹਰ ਸਾਲ ਆਪਾਂ ਮਨਾ ਸਕਦੇ ਹਾਂ, 23 ਪੋਹ 5 ਜਨਵਰੀ ਉਹ ਹਰ ਸਾਲ ਆਵੇਗਾ। ਪਰ ਇਹ ਚੀਜ਼ਾਂ ਇਹਨਾਂ ਨੇ ਪਤਾ ਕਿਉਂ ਕੀਤੀਆਂ, ਹੁਣ ਤੁਸੀਂ ਭਾਵੇਂ ਗੁਰੂ ਅਰਜਨ ਸਾਹਿਬ ਦੇ ਸ਼ਹੀਦੀ ਦਿਹਾੜੇ ਦੀ ਗੱਲ ਲੈ ਲਓ, ਉੱਥੇ ਵੀ ਕਈ ਵਾਰੀ ਕਨਫਿਊਜ਼ਨ ਕ੍ਰੀਏਟ ਹੋ ਜਾਂਦੀ ਹੈ। ਫਿਰ ਕਨਫਿਊਜ਼ਨ ਸਾਰਿਆਂ ਨੂੰ ਹੁੰਦੀ ਹੈ, ਪ੍ਰਬੰਧਕ ਵੀ ਕਨਫਿਊਜ਼, ਕਿਉਂਕਿ ਉਹਨਾਂ ਨੇ ਜੱਥੇ ਬੁੱਕ ਕਰਨੇ ਹੁੰਦੇ ਨੇ, ਰਾਗੀ ਢਾਡੀ ਪ੍ਰਚਾਰਕ ਬੁੱਕ ਕਰਨੇ ਹੁੰਦੇ ਨੇ ਉਹ ਵੀ ਕਨਫਿਊਜ਼, ਰਾਗੀ ਢਾਡੀ ਪ੍ਰਚਾਰਕ ਵੀ ਕਨਫਿਊਜ਼, ਸੰਗਤਾਂ ਵੀ ਕਨਫਿਊਜ਼। ਫਿਰ ਆਮ ਗੁਰਦੁਆਰਿਆਂ ਵਿੱਚ ਕੀ ਹੁੰਦਾ,
ਵੀ ਕਈ ਲੋਕ ਜਿਹੜੇ ਨੇ ਉਹ ਕਹਿੰਦੇ ਵੀ ਅਸੀਂ ਫਲਾਣੀ ਤਰੀਕ ਨੂੰ ਮਨਾ ਰਹੇ ਹਾਂ, ਕਈ ਕਹਿੰਦੇ ਅਸੀਂ ਫਲਾਣੀ ਤਰੀਕ ਨੂੰ ਮਨਾ ਰਹੇ ਹਾਂ, ਸੰਗਤ ਜਿਹੜੀ ਉਹ ਵੰਡੀ ਜਾ ਰਹੀ ਇਸੇ ਤਰ੍ਹਾਂ। ਇਹ ਬੜੀ ਵੱਡੀ ਸਾਜ਼ਿਸ਼ ਹੈ ਤਾਂ ਕਿ ਇਹਨਾਂ ਨੂੰ ਆਪਣੇ ਸ਼ਹੀਦੀ ਦਿਹਾੜੇ ਚੇਤੇ ਨਾ ਹੋ ਜਾਣ, ਕਿਤੇ ਇਹਨਾਂ ਨੂੰ ਗੁਰੂ ਸਾਹਿਬਾਨ ਦੇ ਪ੍ਰਕਾਸ਼ ਦਿਹਾੜੇ ਕਿਤੇ ਚੇਤੇ ਨਾ ਹੋ ਜਾਣ, ਇਹਨਾਂ ਨੂੰ ਤੰਗ ਕਰੋ, ਇਹਨਾਂ ਨੂੰ ਪਰੇਸ਼ਾਨ ਕਰੋ, ਇਹ ਅੱਕ ਕੇ ਕਹਿਣ ਕਿ ਅਸੀਂ ਦਿਹਾੜੇ ਮਨਾਉਣੇ ਹੀ ਨਹੀਂ, ਜਾਂ ਕਿ ਇਹ ਗੱਲ ਕਹਿਣ, ਕਿਉਂਕਿ ਤੰਗ ਕਰ ਦਿੱਤਾ ਨਾ, ਪਰੇਸ਼ਾਨ ਕਰ ਦਿੱਤਾ, ਵੀ ਹਰ ਬੰਦਾ ਕਨਫਿਊਜ਼ ਹੈ। ਮੇਰੇ ਨਾਲ ਸੰਨ 2014 ਦੀ ਗੱਲ, ਇਸੇ ਤਰ੍ਹਾਂ ਘਟਨਾ ਵਾਪਰੀ, ਜੰਮੂ ਤੋਂ ਫੋਨ ਆਏ, ਉਸ ਸਮੇਂ 28 ਦਸੰਬਰ ਦਾ ਆ ਰਿਹਾ ਸੀਗਾ, ਕਦੀ 28 ਦਸੰਬਰ ਤਰੀਕ ਕਹਿੰਦੇ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੀ, ਕਦੀ ਕਹਿੰਦੇ ਸੀ 7 ਜਨਵਰੀ। ਉਹ ਦਿੱਕਤ ਇਹ ਹੋਈ ਪਈ ਸੀ, ਕਦੀ ਪ੍ਰਬੰਧਕ 28 ਦਸੰਬਰ ਬੁੱਕ ਕਰਨ, ਕਦੀ 7 ਜਨਵਰੀ ਬੁੱਕ ਕਰਨ, 3-4 ਵਾਰੀ ਉਹਨਾਂ ਨੇ ਇਸੇ ਤਰ੍ਹਾਂ ਕਦੀ ਕੋਈ ਡੇਟ ਬੁੱਕ ਕਰਨ, ਕਦੀ ਕੋਈ ਡੇਟ ਬੁੱਕ ਕਰਨ, ਕਦੀ ਕੋਈ, ਕਦੀ ਕੋਈ, ਮਤਲਬ ਕਨਫਿਊਜ਼ ਕੀਤਾ ਪਿਆ ਸਭਨਾਂ ਨੂੰ। ਪਰ ਅੱਜ ਸਾਨੂੰ ਲੋੜ ਹੈ ਕਿ ਅਸੀਂ ਇਹਨਾਂ ਦੇ ਨਕਲੀ ਕੈਲੰਡਰ ਨੂੰ ਪਾਸੇ ਰੱਖ ਕੇ ਮੂਲ ਨਾਨਕਸ਼ਾਹੀ ਕੈਲੰਡਰ ਨੂੰ ਅਪਣਾਈਏ, ਤਾਂ ਜੋ ਅਸੀਂ ਇਸ ਭੰਬਲ ਭੂਸੇ ਦੇ ਵਿੱਚੋਂ ਬਾਹਰ ਨਿਕਲ ਸਕੀਏ। ਨਹੀਂ ਤਾਂ ਇਹਨਾਂ ਲੋਕਾਂ ਨੇ ਕੌਮ ਦੇ ਵਿੱਚ ਕੇਵਲ ਦੁਵਿਧਾਵਾਂ ਹੀ ਪੈਦਾ ਕੀਤੀਆਂ ਨੇ। ਭਾਵੇਂ ਉਹ ਵਹਿਮਾਂ ਭਰਮਾਂ ਕਰਮ ਕਾਂਡਾਂ ਦੀ ਗੱਲ ਕਰ ਲਈਏ, ਮਨ ਮਤਾਂ ਦੀ ਗੱਲ ਕਰ ਲਈਏ, ਇਹਨਾਂ ਨੇ ਉਹ ਵੀ ਫੈਲਾਈਆਂ। ਹੁਣ ਇਹ ਲੋਕ ਪਤਾ ਕੌਣ ਨੇ? ਵੇਖੋ, ਮੇਰਾ ਵਿਸ਼ਾ ਕੀ ਹੈ? ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਕਥਾ ਕਰਨੀ ਮੇਰਾ ਵਿਸ਼ਾ ਇਹ ਹੈ। ਮੈਂ ਸੋਹਣੇ ਢੰਗ ਨਾਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਕਥਾ ਕਰ ਸਕਦਾ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਸਦਕਾ, ਉਹ ਮਿਹਰ ਕਰਦੇ ਨੇ, ਆਪਾਂ ਗੁਰਮਤਿ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰ ਦਈਦੀ ਹੈ। ਹੁਣ ਮੈਨੂੰ ਕੋਈ ਕਹੇ ਵੀ ਭਾਈ ਸਾਹਿਬ ਤੁਸੀਂ ਕੈਲੰਡਰ ਦੇ ਬਾਰੇ ਪੂਰਨ ਤੌਰ ਦੇ ਉੱਤੇ ਜਾਣਕਾਰੀ ਦਿਓ ਇੱਥੇ, ਤਾਂ ਮੈਂ ਕਹਾਂਗਾ ਭਾਈ ਸਾਹਿਬ ਮੈਂ ਥੋੜ੍ਹਾ ਬਹੁਤਾ ਤਾਂ ਦੱਸ ਸਕਦਾ, ਪਰ ਮੇਰਾ ਵਿਸ਼ਾ ਨਹੀਂ ਹੈ, ਪੂਰਨ ਤੌਰ ਦੇ ਉੱਤੇ ਮੈਂ ਉਹ ਚੀਜ਼ ਬਿਆਨ ਨਹੀਂ ਕਰ ਸਕਦਾ। ਹਾਂ, ਤੁਸੀਂ ਗੁਰਬਾਣੀ ਬਾਰੇ ਕੁਝ ਪੁੱਛਣਾ ਚਾਹੁੰਦੇ ਹੋ, ਅਤੇ ਉਹ ਗੁਰੂ ਸਾਹਿਬ ਦੀ ਕਿਰਪਾ ਸਦਕਾ ਗੁਰੂ ਸਾਹਿਬ ਨੇ ਜਿੰਨੀ ਮੱਤ ਦਿੱਤੀ ਹੈ ਓਨੀ ਕੁ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰ ਦਿਆਂਗਾ, ਪਰ ਕੈਲੰਡਰ ਦਾ ਵਿਸ਼ਾ ਮੇਰਾ ਨਹੀਂ ਹੈ। ਪਰ ਇੱਥੇ ਜਿਹੜਾ ਬਾਅਦ ਜਿਹਨੂੰ ਕਿਹਾ ਗਿਆ ਵੀ ਇਹ ਕੈਲੰਡਰ ਸੋਧਿਆ ਗਿਆ, ਬਾਬਿਆਂ ਨੇ ਉਹ ਕੈਲੰਡਰ ਸੋਧਿਆ ਜਿਹੜੇ ਚੌਥੀ ਫੇਲ ਬਾਬੇ ਨੇ, ਜਿਹੜੇ ਚੌਥੀ ਫੇਲ ਬਾਬੇ ਨੇ। ਹੁਣ ਮੰਨ ਲਓ ਕੋਈ ਟਾਇਰਾਂ ਨੂੰ ਪੈਂਚਰ ਲਾਉਂਦਾ ਹੋਵੇ, ਉਹਨੂੰ ਕੋਈ ਕਹੇ ਵੀ ਚੱਲ ਤੈਨੂੰ ਹੋਸਪਿਟਲ ਲੈ ਕੇ ਚੱਲਦੇ ਹਾਂ, ਪੇਸ਼ੈਂਟ ਉੱਥੇ ਬਹੁਤ ਬਿਮਾਰ ਆ, ਤੂੰ ਇਲਾਜ ਕਰ ਉਹਦਾ ਜਾ ਕੇ, ਉਹ ਕਰ ਲੂਗਾ? ਉਹ ਤਾਂ ਟਾਇਰਾਂ ਨੂੰ ਪੈਂਚਰ ਲਾਉਂਦਾ। ਜਾਂ ਡਾਕਟਰ ਨੂੰ ਆਖਿਆ ਜਾਵੇ ਵੀ ਗੱਡੀ ਖਰਾਬ ਹੋ ਗਈ, ਟਾਇਰ ਪੈਂਚਰ ਹੋ ਗਿਆ, ਡਾਕਟਰ ਸਾਹਿਬ ਆਓ ਤੁਸੀਂ ਪੈਂਚਰ ਲਾਓ ਇੱਥੇ ਆ ਕੇ, ਉਹ ਲਾ ਲੂਗਾ? ਜਿਹਦਾ ਕੰਮ ਜੋ ਹੈ ਉਹਨੂੰ ਹੀ ਸੋਭਦਾ ਹੈ ਨਾ। ਇਹ ਕੰਮ ਪਾਲ ਸਿੰਘ ਪੂਰੇਵਾਲ ਨੇ ਮੂਲ ਨਾਨਕਸ਼ਾਹੀ ਕੈਲੰਡਰ ਤਿਆਰ ਕੀਤਾ ਸੀਗਾ 2003 ਦੇ ਵਿੱਚ, ਜਿਹੜਾ ਲਾਗੂ ਕੀਤਾ ਗਿਆ। ਉਸ ਬੰਦੇ ਨੂੰ ਜਾਣਕਾਰੀ ਹੈ, ਉਹ ਤਾਂ ਕੰਮ ਇਹ ਕਰ ਸਕਦਾ। ਪਰ ਹੁਣ ਅਨਪੜ੍ਹ ਬਾਬੇ ਵੀ ਕਹਿਣ ਅਸੀਂ ਕੈਲੰਡਰ ਸੋਧਾਂਗੇ, ਤੇ ਇਹ ਤਾਂ ਹਾਸੇ ਵਾਲੀ ਗੱਲ ਹੈ ਨਾ, ਉਹ ਤਾਂ ਹਾਸੇ ਵਾਲੀ ਗੱਲ ਹੈ। ਫਿਰ ਆਹ ਜੋ ਸੋਧਿਆ ਉਹ ਤੁਹਾਡੇ ਸਾਹਮਣੇ ਹੀ ਹੈ, ਲੜਾਈਆਂ ਪੈ ਰਹੀਆਂ ਨੇ, ਲੜਾਈਆਂ ਪੈ ਰਹੀਆਂ, ਤੇ ਫਿਰ ਕਿਹਾ ਪਤਾ ਕੀ ਜਾਂਦਾ? ਇਹ ਗੱਲ ਆਖੀ ਜਾਂਦੀ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਜੀ, ਇਹ ਮੰਨਣਾ ਪਏਗਾ ਹਰ ਕਿਸੇ ਨੂੰ, ਅਕਾਲ ਤਖਤ ਸਾਹਿਬ ਦਾ ਹੁਕਮ ਹੈ। ਮੈਂ ਇੱਕ ਵੀਡੀਓ ਵੀ ਬਣਾ ਕੇ ਇਸ ਸੰਬੰਧ ਦੇ ਵਿੱਚ ਪਾਈ ਸੀ ਵੀ ਅਕਾਲ ਤਖਤ ਸਾਹਿਬ ਦਾ ਨਾਂ ਲੈ ਕੇ ਹਰ ਵਾਰ ਸਿੱਖਾਂ ਨੂੰ ਇਹ ਗੱਲ ਕਹੀ ਜਾਂਦੀ ਹੈ ਤੁਹਾਨੂੰ ਹੁਕਮ ਮੰਨਣਾ ਹੀ ਪਵੇਗਾ ਜੀ, ਅਕਾਲ ਤਖਤ ਸਾਹਿਬ ਦਾ ਨਾਂ ਲੈ ਕੇ। ਪਰ ਮੈਂ ਇਹ ਬੇਨਤੀ ਕੀਤੀ ਸੀ ਉਸ ਵੀਡੀਓ ਦੇ ਵਿੱਚ ਵੀ, ਜਦੋਂ ਆਪਾਂ ਅਕਾਲ ਤਖਤ ਦੀ ਗੱਲ ਕਰਦੇ ਹਾਂ, ਅਕਾਲ ਤਖਤ ਹੈ ਕੀ? ਕੀ ਅਕਾਲ ਤਖਤ ਕੋਈ ਬੰਦਾ? ਦੱਸਿਓ ਜੀ, ਕੀ ਅਕਾਲ ਤਖਤ ਕੋਈ ਬੰਦਾ? ਅਕਾਲ ਤਖਤ ਕੀ? ਇੱਕ ਇਮਾਰਤ ਹੈ, ਇੱਕ ਬਿਲਡਿੰਗ ਹੈ, ਦਰਬਾਰ ਸਾਹਿਬ ਦੇ ਸਾਹਮਣੇ ਅਕਾਲ ਤਖਤ ਸਾਹਿਬ ਹੈ।
ਉਹ ਇੱਕ ਇਮਾਰਤ ਹੈ, ਉਹ ਬਿਲਡਿੰਗ ਹੈ, ਉਹ ਇਮਾਰਤ ਨਾ ਬੋਲਦੀ ਹੈ ਅਤੇ ਨਾ ਸੁਣਦੀ ਹੈ। ਕਿਉਂ ਜੀ? ਸੱਚੀ ਗੱਲ ਨਾ, ਅਕਾਲ ਤਖ਼ਤ ਸਾਹਿਬ ਇੱਕ ਇਮਾਰਤ ਹੈ, ਨਾ ਉਹ ਇਮਾਰਤ ਬੋਲਦੀ ਹੈ ਅਤੇ ਨਾ ਇਮਾਰਤ ਸੁਣਦੀ ਹੈ। ਪਰ ਜਦੋਂ ਆਪਾਂ ਕਹਿੰਦੇ ਹਾਂ ਅਕਾਲ ਤਖ਼ਤ ਸਾਹਿਬ ਦਾ ਫੈਸਲਾ ਹੈ, ਅਤੇ ਉਹ ਫੈਸਲਾ ਸੁਣਾਇਆ ਕਿਹਨੇ ਹੁੰਦਾ? ਉੱਥੇ ਦਾ ਜਿਹੜਾ ਅਖੌਤੀ ਜਥੇਦਾਰ ਹੈ ਉਹਨੇ। ਬਿਲਡਿੰਗ ਆਪ ਥੋੜ੍ਹਾ ਨਾ ਬੋਲੀ ਹੈ, ਉੱਥੇ ਦਾ ਅਖੌਤੀ ਜਥੇਦਾਰ ਜਿਹੜਾ ਹੈ ਉਹਨੇ ਫੈਸਲਾ ਸੁਣਾਇਆ ਹੁੰਦਾ ਨਾ। ਜਿਵੇਂ ਐਗਜ਼ਾਮਪਲ ਲੈ ਲਓ ਵੀ ਹੁਣ ਆਪਾਂ ਕਹਿੰਦੇ ਹਾਂ ਵੀ ਸੁਪਰੀਮ ਕੋਰਟ ਤੋਂ ਫੈਸਲਾ ਆਇਆ, ਪਰ ਸੁਪਰੀਮ ਕੋਰਟ ਕੀ ਹੈ? ਉਹ ਵੀ ਤਾਂ ਇੱਕ ਬਿਲਡਿੰਗ ਹੀ ਹੈ। ਸੁਪਰੀਮ ਕੋਰਟ ਨਾ ਸੁਣਦੀ ਹੈ ਅਤੇ ਨਾ ਬੋਲਦੀ ਹੈ, ਪਰ ਆਪਾਂ ਕਹਿੰਦੇ ਹੀ ਨਾ ਸੁਪਰੀਮ ਕੋਰਟ ਤੋਂ ਫੈਸਲਾ ਆਇਆ, ਪਰ ਅੰਦਰ ਬੈਠੇ ਜੱਜ ਨੇ ਫੈਸਲਾ ਕੀਤਾ ਹੁੰਦਾ। ਸੁਪਰੀਮ ਕੋਰਟ ਆਪਣੇ ਆਪ ਵਿੱਚ ਨਾ ਬੋਲ ਸਕਦੀ ਹੈ ਨਾ ਸੁਣ ਸਕਦੀ, ਅੰਦਰ ਬੈਠੇ ਜੱਜ ਨੇ ਜਿਹੜੀ ਗੱਲ ਆਖੀ ਆਪਾਂ ਉਹਦੇ ਬਾਰੇ 'ਚ ਕਹਿਤਾ। ਇਹ ਫੈਸਲਾ ਕਿੱਥੋਂ ਦੀ ਆਇਆ? ਸੁਪਰੀਮ ਕੋਰਟ ਤੋਂ ਆਇਆ। ਹੁਣ ਮੰਨ ਲਓ ਸੁਪਰੀਮ ਕੋਰਟ ਦੇ ਅੰਦਰ ਮੰਨ ਲਓ ਬੇਈਮਾਨ ਜੱਜ ਬਹਿ ਜਾਵੇ, ਐਗਜ਼ਾਮਪਲ ਦੇ ਰਿਹਾ ਇੱਕ, ਸੁਪਰੀਮ ਕੋਰਟ ਦੇ ਅੰਦਰ ਬੇਈਮਾਨ ਜੱਜ ਬਹਿ ਜਾਵੇ, ਅਤੇ ਉਹ ਇੰਡੀਆ ਦੇ ਭਾਰਤ ਦੇ ਕਾਨੂੰਨ ਤੋਂ ਪਾਸੇ ਜਾ ਕੇ ਉੱਥੋਂ ਦੀ ਫੈਸਲੇ ਸੁਣਾਉਣੇ ਸ਼ੁਰੂ ਕਰ ਦੇਵੇ, ਤਾਂ ਕੀ ਸਾਨੂੰ ਉਹ ਫੈਸਲੇ ਮੰਨਣੇ ਚਾਹੀਦੇ ਨੇ ਜਾਂ ਨਹੀਂ? ਦੱਸਿਓ ਜੀ, ਨਹੀਂ ਮੰਨਣੇ ਚਾਹੀਦੇ ਨਾ, ਕਿਉਂਕਿ ਭਾਰਤ ਦੇ ਕਾਨੂੰਨ ਤੋਂ ਬਾਹਰ ਚਲਿਆ ਗਿਆ ਉਹ ਬੰਦਾ, ਅਤੇ ਅਸੀਂ ਕਿਉਂ ਮੰਨੀਏ ਉਹਦੇ ਫੈਸਲੇ? ਅਸੀਂ ਉਹ ਫੈਸਲਾ ਮੰਨ ਸਕਦੇ ਹਾਂ ਜਿਹੜਾ ਭਾਰਤ ਦੇ ਕਾਨੂੰਨ ਦੇ ਵਿੱਚ ਹੋਵੇਗਾ, ਪਰ ਭਾਰਤ ਦੇ ਕਾਨੂੰਨ ਤੋਂ ਬਾਹਰ ਜਦੋਂ ਜਾ ਕੇ ਉਸ ਬੰਦੇ ਨੇ ਗੱਲ ਕਰਨੀ ਹੈ ਤਾਂ ਅਸੀਂ ਉਹ ਫੈਸਲਾ ਨਹੀਂ ਮੰਨ ਸਕਦੇ। ਜਦੋਂ ਆਪਾਂ ਅਕਾਲ ਤਖ਼ਤ ਸਾਹਿਬ ਦੀ ਵੀ ਗੱਲ ਕਰਦੇ ਹਾਂ, ਇੱਥੇ ਵੀ ਉਹ ਫੈਸਲਾ ਮੰਨਿਆ ਜਾ ਸਕਦਾ ਹੈ ਜਿਹੜਾ ਫੈਸਲਾ ਗੁਰੂ ਗ੍ਰੰਥ ਸਾਹਿਬ ਦੇ ਅਕੋਰਡਿੰਗ ਹੋਏਗਾ, ਪਰ ਜੇ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਤੋਂ ਪਾਸੇ ਜਾ ਕੇ ਫੈਸਲੇ ਸੁਣਾਏ ਜਾਣਗੇ ਤਾਂ ਸੱਚ ਕਰਕੇ ਜਾਣਿਓ, ਕੋਈ ਹੋਰ ਮੰਨੇ, 100 ਵਾਰ ਮੰਨੇ, ਮੈਂ ਨਹੀਂ ਮੰਨਦਾ। ਰਿਕਾਰਡਿੰਗ ਹੋ ਰਹੀ, ਮੈਂ ਕਹਿ ਰਿਹਾ ਜਿਹੜਾ ਫੈਸਲਾ ਗੁਰੂ ਗ੍ਰੰਥ ਸਾਹਿਬ ਤੋਂ ਪਾਸੇ ਜਾ ਕੇ ਕੀਤਾ ਜਾਵੇਗਾ ਮੈਂ ਨਹੀਂ ਮੰਨਦਾ। ਅਤੇ ਸਾਨੂੰ ਵੀ ਇਹ ਚਾਹੀਦਾ ਹੈ ਕਿ ਅਸੀਂ ਵੀ ਉਹਨਾਂ ਫੈਸਲਿਆਂ ਦਾ ਬਾਈਕਾਟ ਕਰੀਏ, ਵੀ ਸਾਨੂੰ ਵੀ ਉਹਨਾਂ ਫੈਸਲਿਆਂ ਨਾਲ ਲੈਣਾ ਦੇਣਾ ਕੋਈ ਨਹੀਂ। ਕਿਉਂ? ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਪਾਸੇ ਜਾ ਕੇ ਕੀਤੇ ਜਾ ਰਹੇ ਨੇ, ਜਦੋਂ ਜੀ ਕੀਤਾ ਕਿਸੇ ਨੂੰ ਛੇਕ ਦਿੱਤਾ, ਜਦੋਂ ਜੀ ਕੀਤਾ ਆਪਣੇ ਹਿਸਾਬ ਨਾਲ ਕੋਈ ਵੀ ਫੈਸਲਾ ਸੁਣਾ ਤਾ। ਇੱਥੇ ਤਾਂ ਸੌਦੇ ਵਾਲੇ ਸਾਧ ਨੂੰ ਵੀ ਮਾਫ਼ੀ ਦੇ ਦਿੱਤੀ ਸੀ ਇਹਨਾਂ ਨੇ, ਉਹ ਤਾਂ ਸੰਗਤ ਨੇ ਰੌਲਾ ਪਾ ਤਾ ਤਾਂ ਕਰਕੇ ਮਾਫ਼ੀ ਵਾਪਸ ਲੈ ਲਈ, ਪਰ ਦੇ ਹੀ ਦਿੱਤੀ ਸੀ। 91 ਲੱਖ ਦੇ ਪੋਸਟਰ ਤੱਕ ਛਾਪ ਦਿੱਤੇ ਸੀ ਇਹਨਾਂ ਲੋਕਾਂ ਨੇ। ਉਹ ਇਹ ਤਾਂ ਕੱਟ ਪੁਤਲੀਆਂ ਨੇ ਜੀ, ਜੇ ਵੇਖਿਆ ਜਾਵੇ ਨਾ ਇਹ ਜਿਹੜੇ ਅਖੌਤੀ ਜਥੇਦਾਰ ਨੇ ਕੱਟ ਪੁਤਲੀਆਂ ਨੇ। ਰਾਜਨੀਤਿਕ ਬੰਦੇ ਜਿਵੇਂ ਇਹਨਾਂ ਨੂੰ ਨਚਾਉਂਦੇ ਨੇ ਇਹ ਉਸੇ ਤਰ੍ਹਾਂ ਨੱਚਦੇ ਨੇ, ਇਸ਼ਾਰੇ ਉਹਨਾਂ ਦੇ ਨੇ, ਨੱਚਣ ਵਾਲੇ ਇਹ ਨੇ। ਅਸੀਂ ਇਹਨਾਂ ਨੂੰ ਸਿੰਘ ਸਾਹਿਬ ਕਹੀ ਜਾਈਏ ਅਤੇ ਉਹ ਸਾਡੀ ਮੂਰਖਤਾ ਹੋਏਗੀ, ਇਹ ਸਿੰਘ ਸਾਹਿਬ ਨਹੀਂ, ਇਹ ਜਥੇਦਾਰ ਨਹੀਂ, ਇਹ ਤਾਂ ਕੱਟ ਪੁਤਲੀਆਂ ਨੇ। ਇਸ ਕਰਕੇ ਇਹ ਗੱਲ ਸਮਝਣ ਦੀ ਲੋੜ ਹੈ ਕਿ ਇਹਨਾਂ ਦੇ ਪਿੱਛੇ ਆਪਾਂ ਨਹੀਂ ਲੱਗਣਾ। ਸਾਡਾ ਜਥੇਦਾਰ ਕੌਣ ਹੈ? ਕੇਵਲ ਅਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ, ਬਸ। ਕਿਸੇ ਬੰਦੇ ਦੇ ਪਿੱਛੇ ਲੱਗਣ ਦੀ ਲੋੜ ਹੀ ਨਹੀਂ। ਜਿਹੜੀ ਵੀ ਅਗਵਾਈ ਲੈਣੀ ਹੈ ਉਹ ਗੁਰੂ ਗ੍ਰੰਥ ਸਾਹਿਬ ਦੇ ਕੋਲੋਂ ਲੈਣੀ ਹੈ, ਗੁਰੂ ਗ੍ਰੰਥ ਸਾਹਿਬ ਦੇ ਕੋਲੋਂ। ਅਕਾਲ ਤਖ਼ਤ ਸਾਹਿਬ ਤੋਂ ਕੋਈ ਫੈਸਲਾ ਗੁਰੂ ਗ੍ਰੰਥ ਸਾਹਿਬ ਦੇ ਅਕੋਰਡਿੰਗ ਆਏਗਾ ਅਸੀਂ ਦੋਵੇਂ ਹੱਥ ਜੋੜ ਕੇ ਪ੍ਰਵਾਨ ਕਰਾਂਗੇ, ਪਰ ਜਿਹੜਾ ਫੈਸਲਾ ਗੁਰੂ ਗ੍ਰੰਥ ਸਾਹਿਬ ਦੇ ਅਕੋਰਡਿੰਗ ਨਹੀਂ ਹੋਏਗਾ, ਜਿੱਥੇ ਦੁਵਿਧਾ ਪੈਦਾ ਕੀਤੀ ਜਾਂਦੀ ਹੋਵੇਗੀ, ਉਸ ਫੈਸਲੇ ਨੂੰ ਨਹੀਂ ਮੰਨਿਆ ਜਾ ਸਕਦਾ। ਕਿਉਂਕਿ ਗੁਰੂ ਗ੍ਰੰਥ ਸਾਹਿਬ ਤਾਂ ਇਹ ਵਿਚਾਰ ਦਿੰਦੇ ਨੇ, ਹੋਏ 71, ਮਿਲੋ ਮੇਰੇ ਭਾਈ ਦੁਵਿਧਾ ਦੂਰ ਕਰੋ ਲਿਵ ਲਾਏ। ਹੁਣ ਦੁਵਿਧਾ ਦੂਰ ਹੀ ਤਾਂ ਕੀਤੀ ਗਈ ਸੀ ਨਾ 2003 ਦੇ ਵਿੱਚ, ਵੀ ਇੱਕ ਡੇਟ ਰੱਖ ਦਿੱਤੀ, 5 ਜਨਵਰੀ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾਓ, ਦੁਵਿਧਾ ਦੂਰ ਹੋ ਗਈ। ਪਰ 6 ਸਾਲ ਬਾਅਦ ਦੁਵਿਧਾ ਫਿਰ ਪਾ ਕੇ ਰੱਖ ਦਿੱਤੀ। ਇਹਦਾ ਮਤਲਬ ਕੀ ਹੋਇਆ? ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਪਾਸੇ ਜਾ ਕੇ ਤੁਰਨਾ ਚਾਹੁੰਦੇ ਨੇ। ਗੱਲ ਤਾਂ ਇਹ ਹੀ ਹੈ ਨਾ, ਪ੍ਰਕਾਸ਼ ਦਿਹਾੜਾ ਮਨਾਉਣਾ ਹੈ, ਗੁਰੂ ਕੋਲੋਂ ਕੋਈ ਸਿੱਖਿਆ ਲੈਣੀ ਹੈ, ਕੋਈ ਇੱਕ ਡੇਟ ਫਿਕਸ ਕਰ ਲਈ ਜਾਵੇ।
ਪਰ ਨਹੀਂ, ਉਹਨਾਂ ਲੋਕਾਂ ਨੂੰ ਇਹ ਹੈ ਕਿ ਇਹਨਾਂ ਨੂੰ ਕਿਤੇ ਇਹਨਾਂ ਦੇ ਬੱਚਿਆਂ ਨੂੰ ਕਿਤੇ ਸ਼ਹੀਦੀ ਦਿਹਾੜੇ ਨਾ ਚੇਤੇ ਹੋ ਜਾਣ। ਮੈਂ ਤੁਹਾਨੂੰ ਪੁੱਛਦਾ, ਆ ਨਿੱਕਾ ਜਿਹਾ ਬੱਚਾ ਬੈਠਾ ਨਾ, ਇਹਨੂੰ ਪੁੱਛ ਲਓ ਬੇਟਾ 25 ਦਸੰਬਰ ਨੂੰ ਕੀ ਹੁੰਦਾ? ਉਹਨੂੰ ਪਤਾ ਕ੍ਰਿਸਮਸ ਡੇ ਹੁੰਦਾ, ਠੀਕ ਹੈ ਜੀ। 25 ਦਸੰਬਰ ਨੂੰ ਕ੍ਰਿਸਮਸ ਡੇ ਹੁੰਦਾ, ਕਿਸੇ ਨੂੰ ਇਹ ਯਾਦ ਕਰਾਉਣ ਦੀ ਲੋੜ ਨਹੀਂ, ਉਹਨੂੰ ਯਾਦ ਹੋ ਗਿਆ। 2 ਅਕਤੂਬਰ ਨੂੰ ਕੀ ਹੁੰਦਾ? ਗਾਂਧੀ ਜਯੰਤੀ। 26 ਜਨਵਰੀ ਨੂੰ, 15 ਅਗਸਤ ਨੂੰ, ਯਾਦ ਹੈ ਨਾ ਸਭ ਨੂੰ? ਕੋਈ ਯਾਦ ਕਰਾਉਣ ਦੀ ਲੋੜ ਹੈ ਹਰ ਸਾਲ, ਜਾਂ ਅਨਾਊਂਸਮੈਂਟ ਕਰਨ ਦੀ ਲੋੜ ਪੈਂਦੀ ਹੈ ਵੀ ਸਾਧ ਸੰਗਤ ਜੀ 26 ਜਨਵਰੀ ਨੂੰ ਆ ਫਲਾਣਾ ਦਿਨ ਆ ਰਿਹਾ, ਜਾਂ 2 ਅਕਤੂਬਰ ਨੂੰ ਇਹ ਗਾਂਧੀ ਜਯੰਤੀ ਹੈਗੀ ਜੇ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ। 25 ਦਸੰਬਰ ਨੂੰ ਕ੍ਰਿਸਮਸ ਡੇ ਆ ਰਿਹਾ, ਦੱਸਣ ਦੀ ਲੋੜ ਨਹੀਂ ਪੈਂਦੀ, ਯਾਦ ਹੈ। ਅਤੇ ਜੇ ਗੁਰੂ ਸਾਹਿਬਾਨ ਦੇ ਦਿਹਾੜੇ ਵੀ ਇੱਦਾਂ ਫਿਕਸ ਕਰ ਦਿੱਤੇ ਜਾਣ ਤਾਂ ਉਹ ਵੀ ਬੱਚਿਆਂ ਨੂੰ ਯਾਦ ਹੋ ਜਾਣਗੇ, ਪਰ ਉਹ ਜਿਹੜੇ ਸ਼ਰਾਰਤੀ ਅਨਸਰ ਨੇ ਨਾ, ਉਹ ਸਾਨੂੰ ਯਾਦ ਹੋਣ ਨਹੀਂ ਦੇਣਾ ਚਾਹੁੰਦੇ। ਉਹ ਕਹਿੰਦੇ ਵੀ ਇਹਨਾਂ ਨੂੰ ਯਾਦ ਨਾ ਹੋ ਜਾਣ ਕਿਤੇ ਇਹਨਾਂ ਦੇ ਗੁਰੂ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ, ਸ਼ਹੀਦੀ ਦਿਹਾੜੇ, ਉਲਝਾਈ ਰੱਖੋ ਇਹਨਾਂ ਨੂੰ। ਅਤੇ ਜਿਨ੍ਹਾਂ ਦਿਹਾੜਿਆਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੇ, ਜਿਨ੍ਹਾਂ ਦਿਨਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੇ ਸ਼ਹਾਦਤ ਦੇ ਜਾਮ ਪੀਤੇ, ਇਹਨਾਂ ਨੂੰ ਉੱਥੇ ਵੀ ਕਨਫਿਊਜ਼ਨ ਕ੍ਰੀਏਟ ਕਰ ਦਿਓ। ਇੱਕ ਪਾਸੇ ਸ਼ਹੀਦੀ ਦਿਹਾੜੇ ਹੋਣਗੇ, ਦੂਜੇ ਪਾਸੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਵਿੱਚ ਪਾ ਦਿਓ, ਇਹਨਾਂ ਨੂੰ ਉੱਥੇ ਵੀ ਕਨਫਿਊਜ਼ਨ ਕ੍ਰੀਏਟ ਕਰੋ ਵੀ ਇਹ ਹੁਣ ਕਿਹੜੀ ਗੱਲ ਕਰਨ, ਇਹ ਸ਼ਹੀਦੀ ਦਿਹਾੜੇ ਦੀਆਂ ਬਾਤਾਂ ਪਾਉਣ ਜਾਂ ਫਿਰ ਗੁਰਪੁਰਬ ਦੀਆਂ ਵਧਾਈਆਂ ਦੇਣ। ਤੰਗ ਕੀਤਾ ਜਾ ਰਿਹਾ ਬਸ। ਸੋ ਇਸ ਕਰਕੇ ਸਾਨੂੰ ਇਸ ਮਸਲੇ ਦੇ ਉੱਤੇ ਵੀ ਸੁਚੇਤ ਹੋਣ ਦੀ ਲੋੜ ਹੈ। ਸਾਨੂੰ ਕੋਈ ਲੋੜ ਨਹੀਂ ਵੀ ਅਸੀਂ ਇਹਨਾਂ ਦੇ ਪਿੱਛੇ ਲੱਗ ਕੇ ਤੁਰਨਾ। ਜਿਹੜੇ ਆਪ ਬੇਈਮਾਨ ਹੋਣ ਨਾ, ਉਹਨਾਂ ਬੇਈਮਾਨਾਂ ਦੇ ਪਿੱਛੇ ਲੱਗ ਕੇ ਤੁਰਿਆ ਨਹੀਂ ਜਾ ਸਕਦਾ। ਅੰਧਾ ਆਗੂ ਜੇ ਥੀ ਹੈ ਕਿਉਂ ਪਾਧਰ ਜਾਣਾ? ਹੁਣ ਅੰਨੇ ਆਗੂ ਦੇ ਪਿੱਛੇ ਲੱਗਾਂਗੇ। ਹੁਣ ਮੰਨ ਲਓ ਆਪਾਂ ਸੜਕ ਪਾਰ ਕਰਨੀ ਹੋਵੇ ਅਤੇ ਸਾਨੂੰ ਦਿਸਦਾ ਨਾ ਹੋਵੇ, ਅਤੇ ਅਸੀਂ ਆਖੀਏ ਜੀ ਸਾਨੂੰ ਜੀ ਸੜਕ ਪਾਰ ਕਰਾ ਦਿਓ, ਆਪਾਂ ਉੱਥੇ ਕਿਸੇ ਨੂੰ ਪਕੜ ਲਈਏ। ਹੁਣ ਜਿਹੜਾ ਸਾਨੂੰ ਸੜਕ ਪਾਰ ਕਰਾ ਰਿਹਾ ਉਹ ਆਪ ਵੀ ਅੰਨਾ ਹੋਵੇ, ਇਹ ਦੱਸੋ ਹੋਏਗਾ ਕਿ ਉਧਰੋਂ ਗੱਡੀ ਆਏਗੀ ਠੋਕ ਕੇ ਜਾਏਗੀ ਦੋਵਾਂ ਨੂੰ ਹੀ, ਕਿਉਂਕਿ ਉਹ ਵੀ ਅੰਨਾ ਅਤੇ ਮੈਂ ਵੀ ਅੰਨਾ। ਪਰ ਸੁਜਾਖੇ ਨੂੰ ਕਿਤੇ ਹੱਥ ਫੜਾਇਆ ਹੋਵੇ ਨਾ, ਸੁਜਾਖਾ ਪਾਰ ਲਾ ਸਕਦਾ। ਸੁਜਾਖਾ ਜਿਹੜਾ ਹੈ ਉਹ ਰੋਡ ਕ੍ਰੋਸ ਕਰਾ ਸਕਦਾ। ਸੁਜਾਖਾ ਕੌਣ ਹੈ? ਕੇਵਲ ਅਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ। ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਹੱਥ ਫੜਾ ਦਿੱਤਾ, ਉਹਨਾਂ ਦਾ ਐਕਸੀਡੈਂਟ ਕਦੀ ਨਹੀਂ ਹੁੰਦਾ, ਉਹਨਾਂ ਦਾ ਜੀਵਨ ਤਬਾਹੀ ਵਾਲੇ ਪਾਸੇ ਨੂੰ ਕਦੀ ਨਹੀਂ ਤੁਰਦਾ। ਪਰ ਜਿਨ੍ਹਾਂ ਨੇ ਕੇਵਲ ਲੀਡਰਾਂ ਨੂੰ ਹੱਥ ਫੜਾਏ ਹੁੰਦੇ ਨੇ, ਅਖੌਤੀ ਜਥੇਦਾਰਾਂ ਨੂੰ ਆਪਣੇ ਹੱਥ ਫੜਾਏ ਹੁੰਦੇ ਨੇ, ਉਹ ਫਿਰ ਸਾਰੀ ਜ਼ਿੰਦਗੀ ਭੰਬਲ ਭੂਸੇ ਦੇ ਵਿੱਚ ਹੀ ਰਹਿੰਦੇ ਨੇ, ਭੰਬਲ ਭੂਸਿਆਂ ਦੇ ਵਿੱਚ। ਤੁਸੀਂ